चाय पी ला। आ कितनी बोलन दी तमीज अभी आ ले चाय पी ला। मैं की बोलनी है हण चाय लेके आई है बस चाय नु क्या सी इन्नी बात तू मोट खड़ी हुई चाय ले जाके चाय पी नु कहता पी लो आउदी चाय। मैं तेनु होया क्या दो दिन तो रंगी दिखाउन लगी। मैं तन्नु पहला भी क्या सी ना जिमे मेरी इज्जत करोगे ओ मैं कराऊंगी बस मेथों कहता मैं बार बार नहीं कहया जांदा। इज्जत नु नाले बाई नु चाय फड़ाया ही तू। हुण मैं बाई नु क्यों चाह फड़ाउन लगी सोनू चाह फड़ाती इन्ना बात तू बस आप ही फड़ा दो चाह चू मेथों नहीं फड़ाया जांदा किसी बाई नु चाह चू। ओ नाले गल सुन मेरी बाई कोई ना गल तो बोल तेनु मैं ओदे की क्या की समझाया सी मैं तेनु भी बाई नु चाह दे दिया कर जा रोटी पानी दे दिया कर वधिया। ओ तां मेरे भी याद आ भी ओदे मैनु समझाया सी आप तुसी ਮੇਰੀ ਭਾਬੀ ਦੀ ਇੱਜ਼ਤ ਕੀਤੀ ਅਹੀਂ ਮੁੜ ਗਈ ਵਿਚਾਰੀ ਮੈਂ ਰਹਿਣ ਨੂੰ ਕਿਹਾ ਸੀ ਰੱਖਿਆ ਤੁਸੀਂ ਉਹਨੂੰ। ਓਏ ਯਾਰ ਭਾਬੀ ਦੀ ਗੱਲ ਛੱਡ ਤੂੰ ਬਾਈ ਨੇ ਮੈਨੂੰ ਪੜਾਇਆ ਲਿਖਾਇਆ ਸਾਰਾ ਕੁਝ ਮੈਨੂੰ ਨੌਕਰੀ ਦੇ ਕਾਬਲ ਬਣਾਇਆ ਤੂੰ ਉਹ ਗੱਲਾਂ ਦਾ ਸਾਰੀਆਂ ਭੁੱਲ ਗਈ ਨਾ ਤੂੰ ਬਾਈ ਨੂੰ ਚਾਹ ਫੜਾ ਕੇ ਮੁੜ ਕੇ। ਓਹੋ ਹੋ ਹੋ ਸਾਨ ਤੇਰੇ ਬਾਈ ਨੇ ਕੀਤਿਆ ਉਹ ਤੇਰੇ ਤੇ ਕੀਤਿਆ ਮੈਂ ਨਹੀਂ ਕਿਹਾ ਸੀ ਨਾਲੇ ਮੇਰੇ ਤੇ ਕਰੇ ਐਂ ਤਾਂ ਜੇ ਮੇਰੀ ਭਾਬੀ ਦੇ ਮੈਂ ਸਾਨ ਗਣਾਉਣ ਲੱਗੀ ਨਾ ਸਾਰੀ ਜ਼ਿੰਦਗੀ ਤੇਰੇ ਇੱਥੇ ਬੈਠੇ ਦੀ ਉਮਰ ਲੰਘ ਜੂਗੀ ਵੀ ਇੰਨਾ ਕੁਝ ਕੀਤਾ ਮੇਰੀ ਭਾਬੀ ਨੇ ਮੇਰੇ ਲਈ। ਉਹ ਚੰਗਾ ਯਾਰ ਬਹਿ ਜਾ ਤੂੰ ਮੈਂ ਬਾਈ ਨੂੰ ਆਪੇ ਚਾਹ ਫੜਾਇਓ ਨਾ। ਬਾਈ चल कोई गल नहीं तू जे मेरी गल सुन जे ज्यादा ढिली है तो कोई नहीं जाके मंडियों दवाई दवा लिया ठीक है घरे मैं कोई गल नहीं आप ही काम कर लूंगा ते मैं पशु अगर नहीं गेड़ा गुड़ा मार के आना है चाह पी के ठीक है चलो कोई ना मैं दवा लेना। हाँ बार हुई पी है गल हूं जो कोई बुढ़ी होंगी घरे या मां होंगी बेचारी दुख सुख दस दी हूं सानू हम की दसे है ना यही तो फिर गल होंगी है हूँ कई बार जवाक संगद ही नहीं दसा आता भी की हो गया चल कोई नहीं ले जूगा वरिंदर उन्होंने डॉक्टर ने आप ही दिखा रहे हो चल भाई रोटी बना दे फिर मेनू भूख लगी पई सी। रोटी रोटी नहीं मेथों बनती तुसी आपदी बना लो ते आप ही खा लो मेथों नहीं पकदा लंगर। चल कोई नहीं भाई तू आराम कर ला रोटी ना मैं आप ही बना लूंगा कोई नहीं। ले हां ये कहंदा जिमे अगे आप पका के खांदा होवे अगे मैं रोज ही पकाउनी है जे अज आप पका के खा लूंगा फिर इहदे कड़ा हत्थां ते मेहंदी लगी है वी ले जूगी मैं नहीं हुण काम करदी नाले कोई भी। ले अज बीमार होनी है बेचारी तां ही आए खिजी जे बैठी है। चल कोई गल नहीं बीमार बंदे नूं हो ही जांदा है चल आप पका के खा लें अगे कि बनाते नहीं सी। चल भाई गगन लहू पी रखा मेरा तो भाई गगन भाई गगन तोने भरावा ने पता नहीं की कहूगा हम पुछ दी है जाके मैं बाचा मारी जाता बिंद झट भी नहीं बंदे आराम कर लैन दे। चल कोई नी भाई मेरी गल सुन जे ब्लड ब्लुड वध्या पिया तां कोई गोली ले ला भाई मेरा तो दिमाग भी खराब आ कल्ला ब्लड नहीं वध्या मेरा तो दिमाग भी खराब होया पिया अज मैं नहीं कपड़े धोते आपदे धोलो ते पालो जो पहला रोटियां पका के खा लो उदो नहीं समझ आई भी नहीं होया काम मेथों। चल कोई नहीं भाई तू गुस्सा ना कर कपड़े मैं आप ही धो लेना कोई गल नहीं।
ਹਜੇ ਅੱਕੇ ਕੱਪੜੇ ਧੋ ਲੈਣਾ ਮੇਰੇ ਤੇ ਕੋਈ ਸਾਨ ਕਰੇਗਾ ਕੱਪੜੇ ਧੋ ਕੇ ਤੂੰ ਕਿਹੜਾ ਮੇਰੇ ਕੱਪੜੇ ਧੋਣਾ ਜਾ ਉਹਦੇ ਕੱਪੜੇ ਧੋਏਗਾ ਆਪਦੇ ਧੋ ਕੇ ਪਾਲੇਗਾ ਟੌਰ ਕੱਢ ਕੇ ਉਧਰ ਤੁਰ ਗਿਆ ਉਧਰ ਤੁਰ ਗਿਆ ਮੈਨੂੰ ਤਾਂ ਆਰਾਮ ਵੀ ਨਹੀਂ ਕਰਨ ਦਿੱਤਾ ਬਿੰਦ ਝੱਟ ਹੁਣ ਫੇਰ ਆ ਗਿਆ ਸੀਗਾ ਇੱਥੇ ਲੈ ਆਪੇ ਕਰ ਲਿਆ ਕਰਨਗੇ ਕੰਮ आ गया वरिंद्र मैं तो आ गया भाई तू कपड़े क्यों धोई ना वो कपड़े ये धोते नहीं सीगे मैं चल मैं धो देना तू और ते वो गगन नहीं धोए कपड़े भाई वो तेन पता है जब बीमार सीगी हो मैं चल उन्होंने आख्या नहीं मैं चल कोई गल नहीं ना भाई बीमार था वो रात हुई है कल नहीं कपड़े धो सकती सीगी वो चल कोई गल नहीं कई बार भुल भल जाता हूं बंदा कोई गल नहीं तू पानी पुनी पी अंदर जाके कपड़े का की है पहला भी धोदे सी मैं अज तो मेरी गल सुन आप लिया वास्ते है फिर ओ चल कोई गल नहीं कई बार ढिला मठा हुंदा बंदा नहीं जी करदा हुंदा ओ जी दी गल नहीं भाई हुण तां मैं दसदा पता जाके ओ तू की दसदा उहनूं ना तैनूं शर्म नहीं आउंदी इत्थे बैठी आ फोन चलाई जांदी ऐ उत्थे भाई कपड़े धोई जांदा है मैनूं शर्म आउणी की गल ऐ इहदे विच जे कपड़े धोंदा किहड़ा नवीं गल आ गई किहड़ा ओ कपड़े नहीं धोंदा सी अज नवीं गल आ गई ओ अज कपड़े धोण लग गया ना तैनूं की समझाया सी आ दूजे दिन दिखाउण लग गई रंगा उहदे तूं ਮੈਨੂੰ ਸਮਝਾਇਆ ਸੀ ਸਾਰਾ ਕੁਝ ਮੈਨੂੰ ਪਤਾ ਹੈਗਾ ਜਦੋਂ ਵਿਆਹ ਤੋਂ ਪਹਿਲਾਂ ਉਹ ਕੱਪੜੇ ਨਹੀਂ ਧੋਂਦਾ ਸੀ ਕਿ ਰੋਟੀ ਨਹੀਂ ਪਕਾਉਂਦੀ ਸੀ ਅੱਜ ਜੇ ਮਾੜਾ ਕੰਮ ਕਰ ਲਿਆ ਫਿਰ ਖਾ ਆ ਗਿਆ ਉਹਨੂੰ ਨਾ ਤੈਨੂੰ ਲਿਆਂਦਾ ਕਦੇ ਵਾਸਤੇ ਇੱਥੇ ਕੱਪੜੇ ਤੂੰ ਨਹੀਂ ਧੋਂਦੀ ਚਾਹ ਤੂੰ ਨਹੀਂ ਬਣਾ ਕੇ ਦਿੰਦੀ ਹੈਗੀ ਕਿਸੇ ਨੂੰ ਫਿਰ ਮੈਨੂੰ ਉਹਦੇ ਵਾਸਤੇ ਲਿਆਂਦਾ ਮੈਂ ਤੈਨੂੰ ਵੇਹੀ ਤੇਰੇ ਭਰਾ ਨੂੰ ਨਹੀਂ ਵੇਹੀ ਉਹ ਵਿਆਹ ਕਰਾ ਲੈਂਦਾ ਮੈਂ ਕੀ ਕਰਾਂ ਫਿਰ ਉਹ ਨਾਲੇ ਬਾਈ ਨੂੰ ਨਾ ਬਹੁਤ ਕੁਝ ਐਵੇਂ ਮੈਂ ਤੂੰ ਖਾਏਗੀ ਉਹਨੇ ਮੇਰੇ ਕਰਕੇ ਵਿਆਹ ਨਹੀਂ ਕਰਾਇਆ ਉਹਦਾ ਤੇ ਫਿਰ ਮੈਂ ਕੀ ਕਰਾਇਆ ਇਸ ਵਿੱਚ ਮੇਰਾ ਕੀ ਕਸੂਰ ਹੈ ਇਹਦੇ ਵਿੱਚ ਜੇ ਵਿਆਹ ਨਹੀਂ ਕਰਾਇਆ ਹੁਣ ਜੇ ਕੰਮ ਕਰ ਲੈ ਕੇ ਫਿਰ ਉਹ ਸਾਰ ਉਂਗਲਾ ਲਾ ਕੇ ਉਹਦੀ ਸਿਕਾ ਕੇ ਤੋੜਦਾ ਤੇ ਇਹ ਉਂਗਲਾ ਲਾ ਕੇ ਤੇਰੇ ਨੂੰ ਫਿਰ आ गया भाई तेन दा बाद च दसूं पता उरे आ उरे हाँ भाई की हो गया क्यों बोली जाने तुसी ओ कुछ नहीं भाई तू कपड़े धोई जांदा सीगा मैं कहा ओ लैंदी गल वास्ते आ फिर ओ फिर कोई गल नहीं ओ बीमार सी अज मेरे केड़ा हाथ घा जाणगे नाले मेरी गल सुन तू मैनू दस वी तू ओदे हाथ चकदा कदे वास्ते जगदा सीगा चुप करके बाहर नूं बग जा तेरा गुस्सा ठंडा हो जाऊगा कोई गल नहीं कपड़े मैं आप ही धो लूंगा दिमाग खराब हो रहा मैं बाहर जाना दोस्तों को बग जा कोई गल नहीं ठीक नी भाभी मैं ਉਹ ਦੇਖ ਲਾ ਬਰਿੰਦਰ ਮੇਰੇ ਮਾਰਦਾ ਸੀਗਾ ਤੇ ਮੇਰੇ ਜੇਠ ਨੇ ਉਹਨੂੰ ਗੱਲਾਂ ਸਿਖਾ ਸਿਖਾ ਕੇ ਆਉਣ ਸਾਰ ਹੁਣੀ ਆਇਆ ਸੀ ਹਜੇ ਉਹਦੀ ਲੜ ਪਿਆ ਮੇਰੇ ਨਾਲ ਕਿਉਂ ਆ ਕੀ ਗੱਲ ਹੋ ਗਈ ਐ ਕੋਈ ਗੱਲ ਨਹੀਂ ਐ ਕਹਿੰਦਾ ਨਾ ਕਿ ਗੱਲਾਂ ਬੰਦਰੀ ਰਹਿਣੀ ਕੀ ਗੱਲ ਹੋ ਗਈ ਕਿਹੜੀ ਗੱਲੋਂ ਬਸ ਭਾਬੀ ਮੈਨੂੰ ਨਹੀਂ ਪਤਾ ਕਿਹੜੀ ਗੱਲੋਂ ਮੈਂ ਤੇ ਇੱਥੇ ਬਾਲਾ ਦੁਖੀ ਆਂਗੀ ਤੂੰ ਹੁਣੀ ਆ ਜਾ ਇੱਥੇ ਲੈ ਤੂੰ ਬਾਪੂ ਜੋ ਕਿ ਤਮਾ ਆ ਕੇ ਗਈ ਉਹ ਤੂੰ ਕਹਿੰਦੀ ਸੀ ਭਾਬੀ ਮੈਂ ਬਾਲੀ ਦੁਖੀ ਐ ਤੇ ਹੋਰ ਕੀ ਬੋਲਦਾ ਤੂੰ ਦੱਸਿਆ ਨਹੀਂ ਭਾਬੀ ਮੈਂ ਤਾਂ ਤੈਨੂੰ ਵੀ ਨਹੀਂ ਦੱਸਿਆ ਵੀ ਤੂੰ ਦੁਖੀ ਹੋਏਂਗੀ ਮੈਂ ਤਾਂ ਇੱਥੇ ਬਾਲੀ ਔਖੀ ਮੈਂ ਤਾਂ ਇੱਥੇ ਰਹਿ ਨਹੀਂ ਸਕਦੀ ਬਸ ਨਹੀਂ ਮੈਂ ਕੁਛ ਖਾ ਕੇ ਮਰ ਜੂ ਭਾਬੀ ਬਣ ਕੇ ਤੂੰ ਹੁਣੀ ਆ ਜਾ ਮੈਨੂੰ ਲੈ ਜਾ ਇੱਥੋਂ ਕੋਈ ਕੋਈ ਨਹੀਂ ਤੂੰ ਚਿੰਤਾ ਨਾ ਕਰ ਮੈਂ ਬ੍ਰਿੰਦਰ ਨਾਲ ਗੱਲ ਕਰਦੀ ਹਾਂ ਫੋਨ ਕਰ ਲੈਣੀ ਆ ਮਾੜੀ ਮੋਟੀ ਗੱਲ ਤਾਂ ਪਹਿਲਾਂ ਤੇ ਹੁੰਦੀ ਨਹੀਂ ਭਾਬੀ ਤੂੰ ਬ੍ਰਿੰਦਰ ਨਾਲ ਕੋਈ ਗੱਲ ਨਹੀਂ ਕਰਨੀ ਬਸ ਤੂੰ ਆਏ ਜਾ ਚੁੱਪ ਕਰਕੇ ਕਿਸੇ ਨੂੰ ਫੋਨ ਲਾਉਣ ਦੀ ਲੋੜ ਨਹੀਂ ਹੈਗੀ ਚਲ ਕੋਈ ਨਹੀਂ ਤੂੰ ਚਿੰਤਾ ਨਾ ਕਰ ਹੁਣ ਤਾਂ ਵੀ ਖਤਮ ਹੋਇਆ ਗਿਆ ਮੈਂ ਕੱਲ ਨੂੰ ਫੇਰ ਹੀ ਆ ਜਾਊਂਗੀ ਠੀਕ ਆ ਹੁਣ ਤੂੰ ਕੁਛ ਨਾ ਬੋਲੀ ਕੋਈ ਗੱਲ ਨਹੀਂ ਐਂ ਕਰਾਂ ਕਿ ਮਾੜੀ ਮੋਟੀ ਗੱਲ ਹੁੰਦੀ ਰਹਿੰਦੀ ਤੇਰਾ ਬੰਦਾ ਕੀ ਸੀ ਉਹ ਚਾ ਕੋਈ ਨਹੀਂ ਤੇ ਤੇ ਮਾੜਾ ਮੋਟਾ ਕੇ ਚੱਕਦਾ ਬਾਕੀ ਮੈਂ ਕਦੇ ਨਹੀਂ ਆ ਜਾਊਂਗੀ ਨਹੀਂ ਭਾਬੀ ਇਹਨਾਂ ਨੇ ਤਾਂ ਕੋਈ ਕਸਰ ਹੀ ਨਹੀਂ ਛੱਡੀ ਤੂੰ ਤਾਂ ਕਹਿੰਦੀ ਸੀ ਨਾ ਬਾਲਾ ਸੌਖੀ ਰਹੇਗੀ ਤੇਰੇ ਸੱਸ ਵੀ ਹੈਣੀ ਨਨਾਣ ਵੀ ਹੈਣੀ ਦੋ ਭਾਈ ਆ ਦੋ ਭਾਈ ਤਾਂ ਸੱਸ ਨਾਲ ਨਾਲ ਹੀ ਕਸਰਾ ਕੱਢੀ ਜਾਂਦੇ ਆ ਮੇਰੇ ਨਾਲ ਭਾਬੀ ਬਣ ਕੇ ਆ ਜਾਣਾ ਤਾਂ ਹੁਣ ਨਹੀਂ ਮੈਂ ਕੁਝ ਖਾ ਕੇ ਮਰ ਜਾਣਾ ਬਸ ਫਿਰ ਚੱਲ ਕੋਈ ਨਹੀਂ ਕਹਿੰਦਾ ਤੂੰ ਐਨਾ ਬੋਲ ਮੈਂ ਕਰਕੇ ਸੁਣੀ ਆ ਜੂ ਤੈਨੂੰ ਇਹ ਪਤਾ ਮੈਂ ਕੀ ਕਰ ਰਹੀ ਆ ਉਹ ਆਖਣ ਹੋਇਆ ਤੇ ਜਵਾ ਕਰਕੇ ਮੈਂ ਸੁਣੀ ਆ ਜੂ ਮੱਥੇ ਜੀ ਨੂੰ ਬਸ ਤੂੰ ਚੁੱਪ ਰਹਿ ਠੀਕ ਆ ਕੁਛ ਨਾ ਬੋਲੀ ਬੋਲੀ ਮੈਂ ਕਰਕੇ ਆ ਜੂ ਠੀਕ ਆ ਭਾਬੀ ਤੜਕੇ ਆ ਜੇ Thank you.
ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ ਤੁਸੀਂ ਭਾਈ ਬਿਨਾਂ ਦੱਸੀ ਆ ਗਏ ਆਉਣਾ ਹੀ ਪੈਂਦਾ ਬਿਨਾਂ ਦੱਸੇ ਜਦੋਂ ਆਉਂਦਾ ਕੋਈ ਧੀ ਪੁੱਤ ਔਖਾ ਹੋਵੇ ਕੀ ਗੱਲ ਹੋ ਗਈ ਭਾਈ ਮੈਂ ਸਮਝਿਆ ਨਹੀਂ ਕੁਛ ਕੋਈ ਨਹੀਂ ਜਦੋਂ ਮਾੜੇ ਬੰਦਿਆਂ ਨਾਲ ਵਾਹ
ਵਰਿੰਦਰ ਦਾ ਤਾਂ ਦਿਲ ਜਿੱਤ ਸਕਦੀ ਆ ਤੂੰ ਕੋਈ ਨੀ ਉਹਨੂੰ ਤਾਂ ਆਪਾਂ ਦੇਖ ਲਾਂਗੇ ਮੈਨੂੰ ਵੀ ਮਿਲਿਆ ਸੀ ਆ ਹੁਣ ਰਾਤ ਕਹਿੰਦਾ ਕਿਵੇਂ ਤੁਸੀਂ ਬਿਨਾ ਦੱਸੀ ਆ ਗਏ ਵੀ ਦੱਸ ਬਿਨਾ ਦੱਸੇ ਨੂੰ ਵੀ ਮੇਰੀ ਕਿਹੜਾ ਨਣਦ ਦਾ ਘਰ ਨੀ ਨਹੀਂ ਭਾਬੀ ਇਹ ਕੀ ਗੱਲ ਸੀ ਵੀ ਉਹ ਪੁੱਛਣ ਵਾਲਾ ਕੌਣ ਹੁੰਦਾ ਗਾ ਵੀ ਬਿਨਾ ਦੱਸੇ ਆ ਗਈ ਵਰਿੰਦਰ ਨੇ ਨੀ ਪੁੱਛਿਆ ਜਦੋਂ ਮੈਨੂੰ ਪਤਾ ਸੀ ਮੈਂ ਬੁਲਾਇਆ ਤੂੰ ਆ ਸਕਦੇ ਨਾ ਇੱਧਰ ਆਪਦਾ ਘਰ ਆ ਕੋਈ ਨਣਦ ਦਾ ਘਰ ਨਹੀਂ ਇਹ ਤੇਰਾ ਘਰ ਚੱਲ ਕੋਈ ਗੱਲ ਨੀ ਤੂੰ ਚਿੰਤਾ ਨਾ ਕਰ ਮੈਂ ਹੁਣ ਆ ਗਈ ਹੈਗੀ ਕੋਈ ਨੀ ਮੈਂ ਆਪੇ ਸਾਰਾ ਕੁਝ ਸੁਧਾਰ ਦੂੰਗੀ ਇੱਥੇ ਠੀਕ ਕੋਈ ਨਾ ਭਾਬੀ ਬਸ ਮੈਨੂੰ ਲੈ ਜਾ ਇੱਥੋਂ ਮੈਂ ਨਹੀਂ ਇੱਥੇ ਰਹਿਣਾ ਮੈਨੂੰ ਲੈ ਜਾ ਭਾਬੀ ਵਾਲ ਕੇ ਕਾਂਬਲੀਏ ਐ ਨਹੀਂ ਕਰਦੇ ਹੁੰਦੇ ਮੈਂ ਤੈਨੂੰ ਇੱਥੋਂ ਲਿਜਾਣ ਵਾਸਤੇ ਬਿਆਹਿਆ ਸੀ ਭਲਾ ਕੋਈ ਗੱਲ ਨਹੀਂ ਮੈਂ ਹੈਗੀ ਆ ਤੈਨੂੰ ਦੱਸਦਾ ਮੈਂ ਆਪੀ ਸਾਰੀਆਂ ਪ੍ਰੋਬਲਮਾਂ ਦੇ ਹੱਲ ਕਰਕੇ ਫੇਰ ਜਾਊਂਗੀ ਤੂੰ ਤਾਂ ਕਹਿੰਦੀ ਸੀ ਇੰਨੇ ਚੰਗੇ ਸਾਰੀ ਕਸਰ ਉਹ ਕੱਢ ਦਿੰਦਾ ਆ ਹੁਣ ਦੇਖ ਲਈ ਵਰਿੰਦਰ ਆਊਗਾ ਕਿਵੇਂ ਬੋਲੂਗਾ ਕਿਵੇਂ ਪੜਕ ਪੜਕ ਬੋਲੂ ਕਿਉਂਕਿ ਪਹਿਲੇ ਹੀ ਕੱਢ ਦਿੰਦਾ ਉਹ ਮੇਰੇ ਕੋਲ ਪਹੁੰਚਣ ਨੂੰ ਚੱਲ ਕੋਈ ਗੱਲ ਨਹੀਂ ਹੁਣ ਕੁਛ ਨਹੀਂ ਕਰ ਸਕਦੇ ਕੋਈ ਨਹੀਂ ਉਹਨਾਂ ਦੀਆਂ ਚਾਲਾਂ ਮੈਂ ਕਰੂੰਗੀ ਸਾਰੀਆਂ ਫੇਰ ਜਿਹੜਾ ਇੰਨਾ ਤਾਂ ਪਾਉਂਦੇ ਨੇ ਤੂੰ ਚਿੰਤਾ ਨਾ ਕਰ ਜਦੋਂ ਅੱਜ ਤੱਕ ਨਹੀਂ ਤੈਨੂੰ ਕੋਈ ਦੁੱਖ ਲੱਗਣ ਦਿੱਤਾ ਨਾ ਹੁਣ ਵੀ ਨਹੀਂ ਮੈਂ ਲੱਗਣ ਦਿੰਦੀ ਤੇ ਹੁਣ ਤੂੰ ਮੈਨੂੰ ਲੈ ਕੇ ਨਹੀਂ ਆਂਦੀ ਨਹੀਂ ਨਹੀਂ ਮੈਂ ਲੈ ਕੇ ਹੀ ਮੈਂ ਹੀ ਉਰੇ ਆ ਮੈਂ ਤੇਰੇ ਸਾਰਾ ਹੱਲ ਕੱਢ ਕੇ ਫੇਰ ਜਾਊਂਗੀ ਹਾਏ ਭਾਬੀ ਮੈਂ ਤਾਂ ਕਹਿੰਦੀ ਤੂੰ ਸਦਾ ਲਈ ਇੱਥੇ ਰਹਿ ਹੁਣ ਕੀ ਆ ਚੱਲ ਕੋਈ ਨਹੀਂ ਮੈਂ ਸਦਾ ਵਾਸਤੇ ਉਰੇ ਆ ਠੀਕ ਆ ਨਾ ਚੱਲ ਮੈਂ ਨਾ ਚਾਹ ਤਰਿਆ ਤੇ ਨਾ ਮੈਂ ਪਾਣੀ ਪੂਣੇ ਤੋਂ ਤੈਨੂੰ ਪੁੱਛੇ ਨਹੀਂ ਹਣਾ ਮੈਂ ਪਾਣੀ ਚੱਲ ਕੋਈ ਗੱਲ ਨਹੀਂ ਜਾ ਲੈ ਆ ਪਾਣੀ ਲਿਆਉਣੀ ਹੈ ਭਾਬੀ ਉਹਨੇ ਲੋਟੋ ਕੇ ਬਹਿ ਜਾ ਕੋਈ ਨਹੀਂ ਕੋਈ ਆਏ ਤਾਂ ਫਿਰ ਜਵਾਕ ਦੀ ਦੱਸ ਕਿੱਥੋਂ ਕਰਤੇ ਇਹ ਤਾਂ ਗੱਲ ਗਲਤ ਹੈਗੀ ਵੀ ਆਏ ਹੱਥ ਚੱਕਣਾ ਕੋਈ ਨਾ ਕੋਈ ਨਾ ਕੋਈ ਹੱਲ ਤਾਂ ਲੱਭਣਾ ਹੀ ਪਊਗਾ ਐਂ ਤਾਂ ਘਰ ਤਾਂ ਵਸਾਉਣਾ ਹੀ ਹੈ ਐਂ ਤਾਂ ਨਹੀਂ ਲੋਟ ਆਉਂਦੀ ਕਹਾਣੀ ਆ ਲੈ ਭਾਬੀ ਪਾਣੀ ਪੀ ਲਾ ਤੇ ਮੈਂ ਚਾਹ ਨਾ ਧਰਕੇ ਤੇ ਉਸ ਪਾਈ ਲਿਆਉਣੀ ਹੈਗੀ ਲੈ ਆ ਜਾ ਫਿਰ ਆਪਾਂ ਗੱਲਾਂ ਮਾਰ ਲਾਂਗੇ ਜੀ ਹੋਰ ਭਾਈ ਠੀਕ ਠਾਕ ਹੋ ਹਾਂ ਹਾਂ ਠੀਕ ਠਾਕ ਆ ਵਧੀਆ ਤੁਸੀਂ ਦੱਸੋ ਠੀਕ ਹੈ ਭਾਈ ਤੁਸੀਂ ਦੱਸੇ ਨਹੀਂ ਭਾਈ ਗੇੜਾ ਮਾਰਾਂਗੇ ਵੀ ਗੇੜਾ ਤਾਂ ਹੁਣ ਜਦੋਂ ਕੋਲ ਘਰੇ ਕੋ ਤਕਲੀਫ ਹੋਊਗਾ ਫਿਰ ਕੀ ਦੱਸੀਏ ਗੇੜਾ ਮਾਰਨ ਨੂੰ ਜਵਾਕੜੀ ਨੇ ਰੋਂਦੀ ਨੇ ਫੋਨ ਕੀਤਾ ਮੈਂ ਤਾਂ ਆਈ ਆ ਜੀ ਉਹ ਚੱਲ ਕੋਈ ਨੀ ਭਾਈ ਮਾੜਾ ਮੋਟਾ ਆਪਸ ਮੈਂ ਆਦਮੀ ਤੀਵੀਂ ਬੋਲ ਹੀ ਪੈਂਦੇ ਹੁੰਦੇ ਨੇ ਕੋਈ ਨੀ ਮੈਂ ਵਰਿੰਦਰ ਨੂੰ ਝਿੜਕਦਾ ਸੀਗਾ ਜੇ ਵਰਿੰਦਰ ਨੂੰ ਝਿੜਕਿਆ ਹੁੰਦਾ ਫਿਰ ਮੈਨੂੰ ਆਉਣ ਦੀ ਕੀ ਲੋੜ ਸੀ ਜੇ ਵਰਿੰਦਰ ਨੂੰ ਝਿੜਕਿਆ ਹੁੰਦਾ ਤੁਸੀਂ ਤਾਂ ਉਲਟਾ ਉਹਨੂੰ ਸਾਇਹਾਂ ਦਿੰਦੇ ਹੋ ਇਹ ਕੋਈ ਵੱਡਿਆਂ ਵਾਲੀ ਗੱਲ ਤਾਂ ਹੈ ਨਹੀਂ ਗੀ ਵੀ ਜੇ ਵੱਡਾ ਬੰਦਾ ਤਾਂ ਉਹਨੂੰ ਕੋਈ ਸਮਝਾਵੇ ਸਾਇਹਾਂ ਵਾਲੀ ਤਾਂ ਕੀ ਗੱਲ ਹੈ ਭਾਈ ਉਹਦਾ ਮਾੜਾ ਜਿਹਾ ਚੱਲ ਕੱਲ ਕੱਪੜਿਆਂ ਦੀ ਗੱਲ ਸੀਗੀ ਉਹ ਚੱਲ ਮੈਂ ਆਪ ਮੈਨਾਂ ਕਿਹੜਾ ਧੋਣਾ ਨਹੀਂ ਸੀ ਮੈਂ ਆਪ ਧੋਣ ਲੱਗ ਗਿਆ ਇਹ ਵੀ ਸੌਰੀ ਥੋੜਾ ਜਿਹਾ ਬੀਪੀ ਆਪਦਾ ਕੱਲ ਦਾ ਉਹੀ ਵੱਧ ਵਧਾਈ ਬੈਠੀ ਸੀ ਹੋਰ ਇਹਨੇ ਤਾਂ ਵਧਾਉ ਨਹੀਂ ਸੀ ਉਹਦੀ ਕੋਈ ਵਾਲੀ ਸਿਆਣਪਾ ਜਿਹੜਾ ਕੁੱਟ ਸਿੱਟੀ ਇੰਨਾ ਕੁੱਟੀ ਉਹ ਨਹੀਂ ਭਾਈ ਦੇਖ ਇਹ ਤਾਂ ਗੱਲ ਗਲਤ ਹੈਗੀ ਉਹਨੇ ਕੋਈ ਮਾਰਿਆ ਨਹੀਂ ਇਹਦੇ ਉਹ ਹਜੇ ਮਾਰਨ ਲੱਗਦਾ ਸੀ ਮੈਂ ਉਹਨੂੰ ਆਵਾਜ਼ ਮਾਰਤੀ ਉਹ ਮੇਥੋਂ ਬਾਹਰ ਭੋਰਾ ਵੀ ਨਹੀਂ ਮਰਵਾ ਦਿੰਦਾ ਫਿਰ ਜੇ ਆਵਾਜ਼ ਮਾਰਤੀ ਐਵੇਂ ਮਾਰ ਦਿੰਦਾ ਭਾਈ ਇਹ ਕਿਹੜਾ ਸਾਡੀ ਕੋਈ ਲੱਗਦੀ ਨਹੀਂ ਲੱਗਦੀ ਹੁੰਦੀ ਐ ਨਹੀਂ ਕੋਈ ਕਰਦਾ ਹੁੰਦਾ ਮੈਂ ਤਾਂ ਰੱਬ ਜਿੱਡਾ ਮਾਣ ਸੀ ਮੈਨੂੰ ਤਾਂ ਤੁਹਾਡੇ ਤੇ ਵੀ ਚੱਲ ਦੋਵੇਂ ਭਰਾ ਸਰੀਫ ਹੋਗੇ ਚੱਲ ਸਾਡੀ ਕੁੜੀ ਦਾ ਵਧੀਆ ਭਾਈ ਟਾਈਮ ਪਾਸ ਹੋਈ ਜੋ ਵੀ ਸਿਆਣਾ ਵੇਣਾ ਇੱਕ ਤੇਰੇ ਮੂੰਹ ਨੂੰ ਰਿਸ਼ਤਾ ਕੀਤਾ ਸੀਗਾ ਵੀ ਚੱਲ ਕੋਈ ਨਹੀਂ ਸਾਡੀ ਕੁੜੀ ਸੌਖੀ ਰਹੂਗੀ ਉਹ ਕੋਈ ਗੱਲ ਨਹੀਂ ਭਾਈ ਅਸੀਂ ਉਹੇ ਜੀ ਆ ਅਸੀਂ ਕਿਹੜਾ ਕੋਈ ਬਦਲ ਗਏ ਕੀ ਬਦਲ ਗਏ ਮੈਂ ਤਾਂ ਐ ਮੈਂ ਤਾਂ ਕੁੜੀ ਹੁਣੇ ਕਹਿੰਦੀ ਮੈਂ ਤਾਂ ਖੂਚ ਧੱਕਾ ਦੇਤਾ ਫੁੱਟੇ ਕਰਮ ਸੀ ਮੇਰੇ ਮਾੜਾ ਟਾਈਮ ਸੀ ਜਿਹੜਾ ਮੈਂ ਤੁਹਾਡੇ ਰਿਸ਼ਤਾ ਕਰਤਾ ਚਲ ਕੋਈ ਗੱਲ ਨਹੀਂ ਭਾਈ ਤੁਸੀਂ ਵੀ ਠੰਡੇ ਰਹੋ ਕੋਈ ਨਹੀਂ ਦੇਖ ਰਲ ਮਿਲ ਕੇ ਚੱਲਦੀਆਂ ਹੁੰਦੀਆਂ ਗੱਲਾਂ ਕੋਈ ਅਸੀਂ ਕੁਝ ਨਹੀਂ ਹਾਂ ਲੈ ਭਾਬੀ ਚਾਹ ਪੀ ਲਓ ਕਗਨ ਮੈਨੂੰ ਵੀ ਚਾਹ ਲੈ ਆਂਦੀ ਬਤਾ ਚਲ ਕੋਈ ਨਹੀਂ ਫੜਾ ਦੇ ਐ ਭਾਈ ਸਾਰਾ ਦਿਨ ਵੀ ਨਾ ਤਪਾਇਆ ਕਰੋ ਕਿਸੇ ਟਾਈਮ ਬੰਦਾ ਚਾਹ ਪਾਣੀ ਆਪ ਵੀ ਚੱਕ ਕੇ ਪੀ ਸਕਦਾ ਵਾ ਇਹ ਨਹੀਂ ਵੀ ਸਾਰਾ ਦਿਨ ਹੀ ਹੁਕਮ ਲਾਈ ਜਾਇਆ ਕਰੋ ਕੋਈ ਗੱਲ ਨਹੀਂ ਭਾਈ ਦੇ ਕੱਲੇ ਬਿਮਾਰ ਸੀ ਮੈਂ ਤਾਂ ਆਪਦਾ ਰੋਟੀ ਆਪ ਪਕਾ ਕੇ ਖਾ ਲਈ ਮਾਵਦੇ ਕੱਪੜੇ ਆਪ ਧੋਲੇ ਮੈਂ ਤਾਂ ਕਹਿੰਦੇ ਹੀ ਨਹੀਂ ਕੁਛ ਚਲ ਕੋਈ ਨਹੀਂ ਫਿਰ ਕਿਹੜਾ ਆਪਣੇ ਹੱਥਾਂ ਤੇ ਛਾਲੇ ਹੋਏ ਨੇ ਜੇ ਆਪਾਂ ਆਪ ਕਰ ਲਾਂਗੇ
मैं तो ये गल नहीं भाई मैं आप कहना है कोई गल नहीं एडी किड्डी गल है उन्हें आके गल माड़ा जा कोई नहीं उही घूरता चल कोई गल नहीं आए तो फिर होंगे ही रहा ए की गल होंगी ए इना भड़कने वाली गल नहीं होंगी भाई चल कोई नी असं नर्द भरजाई ने गल कर दो कोई चल तुम उधर जाके चाह पी चल कोई गल नहीं भाई कोई मैं उधर जाके चाह पी लें कब्जे च करी बैठा गा चल कोई गल नहीं किन्ना चिर करूगा तू ना जिवे तेन मैं कहनी तू ओवे चल तू बरिंदर ना प्यार ना रहा कर कोई गल नहीं ए की है आप ही हट जुए तो भौंके ठीक है भाभी एदा की है मेनू भी की है एदा पर मैं एदी नौकरानी नहीं बन सकती सारा दिन समझा दी नाले बस तैनूं लोड़ ही नहीं तू वरिंदर नूं चाह पाणी टाइम ते दे दिया कर आपदे बंदे नूं तां नाल नाल तां मोह प्यार ना रहिंदा हुंदा गा एदी तैनूं कोई चिंता नहीं ठीक भाभी अज तां सब्जी तू ही कट ते तू ही बना मैं तां तेरी सब्जी ना बाली सवाद लगदी है क्योंकि बाली करारी सब्जी बनाउणी है तू चल कोई गल नहीं मैं ही बनाऊंगी अज सब्जी होर बना ला भाभी बन के भाभी वरिंदर भी आ गया चल कोई नहीं फिर आना ही है घरे जा पानी लिया खड़ी हो ਅਸੀਂ ਆਪੀ ਅਸੀਂ ਕਾਲ ਆ ਗਏ ਵਰਿੰਦਰ ਹਾਂਜੀ ਹਾਂਜੀ ਹੋ ਠੀਕ ਹੋ ਹਾਂ ਠੀਕ ਠਾਕ ਵਧੀਆ ਤੂੰ ਦੱਸ ਮੈਂ ਵੀ ਵਧੀਆ ਬਹਿ ਮੈਂ ਲੈਣ ਆਉਣਾ ਸੀਗਾ ਤੁਹਾਨੂੰ ਚਲ ਕੋਈ ਗੱਲ ਨਹੀਂ ਫਿਰ ਮੈਂ ਤਾਂ ਆਪ ਹੀ ਆ ਗਈ ਚਲੋ ਵਧੀਆ ਹੋ ਗਿਆ ਅਗੇ ਤੇ ਐਂ ਤੋਂ ਬਾਅਦ ਦੀ ਮੈਨੂੰ ਛੁੱਟੀ ਹੁੰਦੀ ਹੈ ਨਾ ਮੈਂ ਕਿਹਾ ਚਲ ਮੈਂ ਛੁੱਟੀ ਵਾਲੇ ਦਿਨ ਲੈ ਆਉਂਗਾ ਤੁਹਾਨੂੰ ਚਲ ਕੋਈ ਗੱਲ ਨਹੀਂ ਹੋਰ ਕਿਵੇਂ ਚੱਲਦੀ ਹੈ ਤੇਰੀ ਨੌਕਰੀ ਨੌਕਰੀ ਵਧੀਆ ਚੱਲਦੀ ਭਾਬੀ ਚਲ ਚੰਗੀ ਗੱਲ ਗਗਨ ਮੇਰੀ ਗੱਲ ਸੁਣ ਆ ਪੈਸੇ ਅੰਦਰ ਸਾਂਭ ਕੇ ਰੱਖ ਦੇ ਪੈਸਿਆਂ ਦਾ ਮੈਂ ਕੀ ਕਰਾਂ ਹਾਂ ਲੈ ਆਖੇ ਮੈਂ ਕੀ ਕਰਾਂ ਹਾਏ ਕਾਮਲੀ ਜਾ ਸਾਂਭਿਆ ਬੱਬੇ ਨੂੰ ਸਮਝਾਇਆ ਕਰੋ ਨਾ ਮਾੜਾ ਮੋਟਾ ਮੈਂ ਤਾਂ ਬਥੇਰਾ ਮੱਥਾ ਮਾਰ ਕੇ ਹਟੀ ਕੋਈ ਗੱਲ ਨਹੀਂ ਸਮਝਾਉਂਗੀ ਮੈਂ ਚਿੰਤਾ ਨਾ ਕਰ ਨਾ ਤਾਂ ਸਿੱਧਾ ਬੋਲੇ ਹੁਣ ਇਹ ਤੇ ਨਾ ਕੋਈ ਕੰਮ ਕਰਦੀ ਹੈ ਚੱਲ ਕੋਈ ਨਹੀਂ ਹੁਣ ਲੱਗ ਜੂਗੀ ਕੰਮ ਕਰਨ ਕੋਈ ਨਹੀਂ ਕਹਿੰਦੀ ਮੈਂ ਬਸ ਬਿਮਾਰ ਜੀ ਸੀ ਮਾੜੀ ਜੀ ਚੱਲ ਕੋਈ ਨਹੀਂ ਤੂੰ ਬਦਲ ਕੱਪੜੇ ਕੁੱਪੜੇ ਕੋਈ ਨਹੀਂ ਮੈਂ ਸਮਝਾਉਂਗੀ ਚਲ ਠੀਕ ਆ ਵੀ ਮੈਂ ਬਦਲਾ ਕੱਪੜੇ ਕਰ ਦਿੰਦੀ ਚੰਗਾ ਚੰਗਾ क्या करना हाँ भाभी दस गल तू जमी कामड़ी है जब पैसा ना मैं की करना सी आखे मैं की करना सी तू फड़ के पैसे तरे अंदर आई तो तेनू अकल नहीं हैगी गी हुण तो मैं रखे आई सामे आई तेरे कहे तो हाँ सामे आई फिर होर की जो तो बंदे तू प्यार नाल नहीं बोलदी ते फिर होर की ओ करूगा तू बस ऐ चल जब तेन चंगे बड़े पैसे फड़ाउंदा तू सामी जा ਓਏ ਤੂੰ ਤਾਂ ਕਾਮੜੀ ਹੋਈ ਪਈ ਆ ਸਾਹਮਣੇ ਆਈ ਭਾਬੀ ਹੁਣ ਤਾਂ ਮੈਂ ਤੇਰੇ ਆਖੇ ਤੋਂ ਰੱਖਿਆ ਤਾਂ ਹੀ ਅੱਗੇ ਤੋਂ ਵੀ ਐਂ ਕਰ ਲਿਆ ਕਰੂੰਗੀ ਚੰਗਾ ਦੇਖ ਲੈ ਭਾਬੀ ਆ ਹੁਣ ਤਾਂ ਮੈਨੂੰ ਪੈਸੇ ਫੜਾਤੇ ਤੇ ਬਿੰਦਕ ਨੂੰ ਮੈਥੋਂ ਮੰਗ ਲੂਗਾ ਕਹੂਗਾ ਮੈਂ ਬਾਈ ਨੂੰ ਫੜਾਉਣਿਆ ਤਾਂ ਹੀ ਤਾਂ ਮੈਂ ਫੜਦੀ ਨਹੀਂ ਸੀ ਮੈਂ ਕਿਹਾ ਸੀ ਮੈਂ ਕੀ ਕਰਨੇ ਪੈਸੇ ਤੂੰ ਨਹੀਂ ਸਮਝੀ ਚੱਲ ਕੋਈ ਨਹੀਂ ਤੂੰ ਚਿੰਤਾ ਨਾ ਕਰ ਹੁਣ ਕੋਈ ਨਹੀਂ ਫੜਾਉਣ ਦੇ ਉਹਨੂੰ ਬਾਈ ਨੂੰ ਪੈਸੇ ਮੈਂ ਬੈਠੀ ਆ ਨਾ ਐਵੇਂ ਕਾਵਲੀਆਂ ਗੱਲਾਂ ਨਹੀਂ ਮਾਰੀ ਦੀਆਂ ਹੁੰਦੀਆਂ ਉਹ ਆ ਹੋਰ ਭਾਬੀ ਆ ਗਏ ਸਾਰੀ ਮੱਕਰੀ ਇਹਦੇ ਹੱਥ ਜਾ ਤੂੰ ਲੈ ਚੁੱਪ ਕਰ ਜਾ ਭਾਈ ਆ ਗਿਆ ਵਰਿੰਦਰ ਹਾਂ ਆ ਗਿਆ ਅੰਦਰ ਹੀ ਪਿਆਗਾ ਆ ਮੋਟਰਸਾਈਕਲ ਨਹੀਂ ਖੜਿਆ ਦਿਸਿਆ ਅੱਛਾ ਚੱਲ ਠੀਕ ਹੈ ਕੋਈ ਨਹੀਂ ਅੰਦਰ ਹੀ ਮਿਲ ਲੈਣਾ ਭਾਈ ਦੇਖ ਲਾ ਭਾਬੀ ਸੁਣ ਲਾ ਹੁਣ ਅੰਦਰ ਘੁਸਰ ਘੁਸਰ ਕਰ ਲੂਗਾ ਹੁਣੇ ਹੁਣੇ ਲੈ ਜੂਗਾ ਸਾਰੇ ਪੈਸੇ ਐਂ ਕਰਦਾ ਹੁੰਦਾ ਹੈ ਤਾਂ ਸੁਣ ਲਾ ਤੂੰ ਵੀ ਚੱਲ ਕੋਈ ਨਹੀਂ ਹੁਣ ਨਹੀਂ ਇਹ ਦੇਣ ਦਿੰਦੀ ਮੈਂ ਪੈਸੇ ਤੂੰ ਦੇਖੀ ਜਾ ਸਮਝ ਗਈ ਆ ਗਿਆ ਵਰਿੰਦਰ ਹਾਂ ਹਾਂ ਬਈ ਮੈਂ ਆ ਗਿਆ ਸੀਗਾ ਹੋ ਠੀਕ ਹੈ ਹੋ ਠੀਕ ਹੈ ਬਈ ਕਿਵੇਂ ਕਿੱਧਰ ਭੱਜ ਗਏ ਸੀ ਬਈ ਬਈ ਮੈਂ ਤਾਂ ਉਹ ਚੰਦ ਫੌਜੀ ਕੇ ਘਰੇ ਗਿਆ ਸੀਗਾ ਕਿਵੇਂ ਬਈ ਤੇਰੇ ਵਿਆਹ ਵਾਲੇ ਉਹਨਾਂ ਤੋਂ ਪੈਸੇ ਪੜੇ ਸੀ ਨਾ ਵਿਆਹ ਤੇ ਹਾਂ ਹਾਂ ਉਹ ਬਾਹਲਾ ਬੋਲੀ ਜੇ ਜਾਂਦੇ ਸੀਗੇ ਮਨ ਨੂੰ ਕਹਿ ਕੇ ਆਇਆ ਮੈਂ ਚੱਲ ਕੋਈ ਗੱਲ ਨਹੀਂ ਇੱਕ ਮਹੀਨਾ ਹੋਰ ਰੁਕ ਜਾਓ ਠੀਕ ਹੈ ਤੇ ਮੈਂ ਉਹਨੂੰ ਆਖਿਆ ਮੈਂ ਚੱਲ ਕੋਈ ਨਹੀਂ ਮਹੀਨੇ ਬਾਅਦ ਤੁਹਾਡੇ ਪੈਸੇ ਦੇ ਦਿਆਂਗਾ ਬਈ ਮਹੀਨੇ ਦੇ ਕੀ ਗੱਲ ਹੈ ਮੇਰੀ ਅੱਜ ਨਾ ਕਿ ਤਨਖਾਹ ਅੱਛਾ ਮਹੀਨਾ ਅੱਗੇ ਪਾਉਣਾ ਮੈਂ ਅੱਜ ਹੀ ਪੜਾਇਆ ਨੇ ਤੁਸੀਂ ਨਹੀਂ ਚੱਲ ਕੋਈ ਗੱਲ ਨਹੀਂ ਹੁਣ ਮੈਂ ਮਹੀਨੇ ਦਾ ਟਾਈਮ ਲੈ ਲਿਆ ਉਹਨਾਂ ਤੋਂ ਦੇਖ ਚੱਲ ਤੇਰੀ ਤਨਖਾਹ ਆ ਗਈ ਚੰਗੀ ਗੱਲ ਹੈ ਕੋਈ ਨਹੀਂ ਪਤਾ ਕੀ ਹੈ ਕੰਮ ਆ ਜਾਣਗੇ ਪੈਸੇ ਤੇਰੇ ਕੋਈ ਗੱਲ ਨਹੀਂ ਆਪਾਂ ਮਹੀਨੇ ਨੂੰ ਦੇ ਦਿਆਂਗੇ ਉਹ ਬਈ ਕੰਮ ਤਾਂ ਆ ਜਾਣਗੇ ਕਈ ਵਾਰੀ ਨਾ ਇੱਧਰ ਉੱਧਰ ਲੱਗ ਜਾਂਦੇ ਨੇ ਹੋਰ ਕੰਮਾਂ 'ਚ ਹੁਣ ਜਿਹੜਾ ਵਿਆਜ ਆਪਾਂ ਪਹਿਲਾਂ ਉਹ ਤਾਰ ਜੀ ਬਾਕੀ ਕੰਮ ਤਾਂ ਹੁੰਦੇ ਰਹਿਣਗੇ ਐਵੇਂ ਘਰੇ ਕਿਸੇ ਹੋਰ ਪਾਸੇ ਚੱਲ ਜਾਣਗੇ ਕੀ ਫਾਇਦਾ ਚੱਲ ਠੀਕ ਹੈ ਚੰਗਾ ਜਿਵੇਂ ਤੇਰੀ ਮਰਜ਼ੀ ਹੈ ਫਿਰ ਉਵੇਂ ਕਰ ਲੈ ਚੱਲ ਕੋਈ ਨਾ ਵੀ ਮੈਂ ਪੈਸੇ ਨਹੀਂ ਆਉਣਾ ਚੰਗਾ ਚੱਲ ਲੈ ਇਹ ਤਾਂ ਪਰਮਾਤਮਾ ਨੇ ਵਧੀਆ ਸੁਣ ਲਈ ਗੱਲ ਲੈ ਦੇਖ ਲਾ ਭਾਬੀ
चल पैसे फड़ा के मेरे को आई दस मिनट चंगा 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 चल कोई नहीं चल पैसे फड़ा के मेरे को आई दस मिनट चंगा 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 चल कोई नहीं इन्हू हूं तो पैसे फड़ा दी ये तू बाद नहीं ये फड़ाऊगा ठीक है ना इन्हू कोई नहीं मैं कर दी गल ਹੋਰ ਨਮੇੜੋ ਪਰਾਂ ਐਵੇਂ ਕਾਦੇ ਪਿੱਛੇ ਨਹੀਂ ਵਿਆਜ ਪੈਂਦਾ ਰਹਿੰਦਾ ਹਾਂ ਨਾਲੇ ਤੈਨੂੰ ਪਤਾ ਜੀ ਤੋਂ ਪੈਸੇ ਲੈਤੇ ਹੁੰਦੇ ਆ ਨਾ ਉਹ ਬੰਦਾ 20 ਗੱਲਾਂ ਸੁਣਾਉਂਦਾ ਉਹ ਬਈ ਨਾਲੇ ਸੁੱਤਾ ਵੀ ਨਹੀਂ ਜਾਂਦਾ ਐਵੇਂ ਜਦੋਂ ਸੁੱਤਾ ਨਾ ਹੋਵੇ ਚੱਲ ਚੰਗਾ ਮੈਂ ਫਿਰ ਫੜਾਇਆ ਵਾ ਠੀਕ ਹੈ ਠੀਕ ਹੈ ਬਈ ਫੜਾਇਆ ਤੁਸੀਂ ਚੰਗਾ ਚੱਲ ਵਧੀਆ ਇਹ ਵੀ ਨਿਬੜਿਆ ਚੱਲ ਯਾਰ 10 ਮਿੰਟ ਆਰਾਮ ਕਰੀਏ ਹੋਰ ਬ੍ਰਿੰਦਰ ਹਾਂ ਭਾਬੀ ਮੇਰੀ ਗੱਲ ਸੁਣ ਦੱਸੋ ਭਾਬੀ तू चाके पैसे सारे तेरे भरा नु फड़ा देना गा फड़ा थोड़ा आपदा की बनूगा तू आपदा भी सोच कल नु जवाक भी होना ओदा भी सोच जिन्ने पैसे आउंदे चाके उनु फड़ा लेना पब्बी गल पता की है हुन देखो कबीलदारी सारी बाई दे हाथ सी कि बाई नु ही फड़ाऊंगा मैं फिर आपदे हाथ भी कर कुछ आपदे हाथ फड़ कबीलदारी फेर ही तेनु कबीलदारी दा पता लगू ओ बाई ने पिंड च मेरे ब्याह वाले पैसे फड़े सी बस ओ देण वाले हैगे सीगे बाई कहंदा मैं दे आऊंगा ओ तां दे आऊ तू आप दे आ जाके ਪੱਬੀ ਤੈਨੂੰ ਪਤਾ ਤਾਂ ਹੈਗਾ ਮੈਂ ਨਾ ਸ਼ੁਰੂ ਤੋਂ ਲੈ ਕੇ ਹੁਣ ਬਾਹਰ ਹੀ ਪੜਿਆ ਮੈਨੂੰ ਤਾਂ ਪਿੰਡ 'ਚ ਕੋਈ ਜਾਣਦਾ ਵੀ ਨਹੀਂ ਬਾਈ ਨੂੰ ਕੱਲਾ ਕੱਲਾ ਬੰਦਾ ਜਾਣਦਾ ਪਿੰਡ 'ਚ ਜਾਣ ਪਛਾਣ ਫੇਰ ਹੀ ਬਣਦੀ ਐ ਜੇ ਬਾਹਰ ਨਿਕਲੇਗਾ ਜੇ ਅਗਲੇ ਦੇ ਮੂੰਹ ਮੱਥੇ ਲੱਗੇਗਾ ਫੇਰ ਹੀ ਜਾਣ ਪਛਾਣ ਬਣਦੀ ਐਗੀ ਜੇ ਤੂੰ ਬਾਹਰ ਲੈਣਾ ਦੇਣਾ ਕਰੇਗਾ ਤਾਂ ਹੀ ਤੈਨੂੰ ਕਬੀਲਦਾਰੀ ਦੀ ਸਮਝ ਆਊਗੀ ਤੇਰਾ ਭਰਾ ਤਾਂ ਨਾ ਸਾਰੀ ਜ਼ਮੀਨ ਜਾਇਦਾਦ ਤੇ ਘਰ ਤੇ ਆਏ ਨਾ ਸੱਪ ਵਾਂਗੂ ਕੁੰਡਲੀ ਵਾਰੀ ਬੈਠਾਗਾ ਮੁੜ ਕੇ ਪਛਤਾਏਗਾ ਪੱਬੀ ਨਹੀਂ ਜਿੰਨਾ ਚਿਰ ਬਾਈ ਆ ਨਾ ਮੈਂ ਕਿੰਨੇ ਵੀ ਪੈਸਿਆਂ ਦੀ ਲੋੜ ਹੋਵੇ ਬਾਹਰ ਅੰਦਰ ਕਿਤੇ ਵੀ ਹੋਵਾਂ ਬਾਈ ਜਿੰਨੇ ਪੈਸੇ ਹੁੰਦੇ ਨੇ ਮੈਨੂੰ ਰਿਆ ਕੇ ਦੇ ਦਿੰਦਾ ਮੈਨੂੰ ਕਿਸੇ ਚੀਜ਼ ਦੀ ਘਾਟ ਹੀ ਨਹੀਂ ਰਹੀ ਮੈਨੂੰ ਕੀ ਲੋੜ ਹੈ ਕਿਸੇ ਕੋਲ ਜਾਣ ਦੀ ਉਹ ਤਾਂ ਤੇਰੀ ਗੱਲ ਸਮਝਦੀ ਆ ਪਰ ਮੇਰੀਆਂ ਗੱਲਾਂ ਤੇ ਗੌਰ ਜ਼ਰੂਰ ਕਰੀ ਮੈਂ ਤੁਹਾਡੇ ਚੰਗੇ ਨੂੰ ਕਹਿਣੀ ਆ ਕੋਈ ਮਾੜਾ ਨਹੀਂ ਚਾਹੁੰਦੀ ਮੈਂ ਤੁਹਾਡਾ ਸਾਰਾ ਕੁਝ ਉਹ ਆਪਦੇ ਕਰਜ਼ੇ 'ਚ ਕਰੀ ਬੈਠਾ ਕੱਲਾ ਵਜ਼ੀਰ ਹੀ ਬਣਿਆ ਰਹੇਗਾ ਰਾਜਾ ਬਣਨ ਦੀ ਵੀ ਕੋਸ਼ਿਸ਼ ਕਰ ਸਾਰੀ ਉਮਰ ਕੱਲਾ ਵਜ਼ੀਰ ਬਣ ਕੇ ਨਾ ਕੱਢ ਦੀ ਪੱਬੀ ਗੱਲ ਸਹੀ ਆ ਬਾਕੀ ਭਾਈ ਬੱਬੀ ਮੈਨੂੰ ਨਾ ਉਹਦੇ ਬਾਈ ਤੇ ਰੱਬ ਜਨਾ ਯਕੀਨ ਹੈ ਠੀਕ ਹੈ ਐਵੇਂ ਨਾ ਤੁਸੀਂ ਉਹ ਕਰੀ ਜਾਓ ਲੈ ਕਿਉਂ ਦੇਖ ਲੈ ਭਾਬੀ ਹਜੇ ਵੀ ਜਾਂਦਾ ਜਾਂਦਾ ਉਹਦੇ ਭਰਾ ਨੂੰ ਸਰਾ ਗਿਆ ਵੀ ਮੈਨੂੰ ਤਾਂ ਉਹਤੇ ਰੱਬ ਜਿੱਡਾ ਯਕੀਨ ਆ ਤੂੰ ਕਹਿੰਦੀ ਆ ਕਿ ਇਹਦੇ ਨਾਲ ਮੋਹ ਨਾਲ ਰਹਿ ਇਹਦਾ ਤਾਂ ਮੋਹ ਪਿਆਰ ਉਸੇ ਨਾਲ ਹੀ ਹੈਗਾ ਤੂੰ ਚਿੰਤਾ ਨਾ ਕਰ ਠੀਕ ਹੈ ਹੁਣ ਚਗੈੜੀ ਤਾਂ ਮੈਂ ਸਿੱਟ ਤੀ ਇਹ ਸੋਚੂਗਾ ਜ਼ਰੂਰ ਵੀ ਮੈਨੂੰ ਭਾਬੀ ਨੇ ਕੀ ਗੱਲਾਂ ਕਹੀਆਂ ਸੀ ਸਮਝ ਗਈ ਇੱਕ ਦੋ ਵਾਰੀ ਜਦੋਂ ਇਹਦੇ ਦਿਮਾਗ 'ਚ ਹੋਰ ਬਾੜੀ ਤੂੰ ਦੇਖੀ ਸਹੀ ਹੁੰਦਾ ਕੀ ਆ ਸਮਝ ਗਈ ਕਰ ਲੈ ਹਾਂ ਤੂੰ ਆਪ ਸਿਆਣੀ ਆ ਹਨਾ ਮੇਰੇ ਚੰਗੇ ਵਾਸਤੇ ਕੁਝ ਸੋਚੇ ਹੋਗਾ ਆਹੋ ਜੇ ਤੇਰਾ ਚੰਗਾ ਸੋਚਿਆ ਤਾਂ ਹੀ ਇੱਥੇ ਆਈ ਆਂ ਨੀ ਚੱਲ ਕੋਈ ਨਹੀਂ ਆ ਜਾ ਆਪਾਂ ਰੋਟੀ ਪਾਣੀ ਦਾ ਕਰੀਏ ਠੀਕ ਆ ਜਾ ਪਿਆਰ ਗੱਲ ਤਾਂ ਭਾਬੀ ਦੀ ਵੀ ਸਹੀ ਆ ਕਿੰਨਾ ਕੁ ਟਾਈਮ ਮੈਂ ਵਜ਼ੀਰ ਬਣ ਕੇ ਰਹਾਂਗੇ ਇੱਕ ਦਿਨ ਤਾਂ ਰਾਜਾ ਭਰਨੀ ਪਊਗਾ ਹੁਣ ਕੱਲ ਨੂੰ ਜਵਾਕ ਆਉਣਗੇ ਕਬੀਲਦਾਰੀ ਵਧੂਗੀ ਨਾ ਤਾਂ ਮੇਰੇ ਨਾਲ ਤੇ ਘਰ ਆ ਨਾ ਜ਼ਮੀਨ ਆ ਫਿਰ ਮੈਂ ਕਰੂੰਗਾ ਕੀ ਹੁਣ ਦੁਨੀਆਦਾਰੀ 'ਚ ਇੰਨੀਆਂ ਗੱਲਾਂ ਸੋਚਣ ਨੂੰ ਮਿਲਦੀਆਂ ਨੇ ਭਾਈ ਨੇ ਭਾਈ ਨੂੰ ਮਾਰਤਾ ਉਹ ਵੀ ਜ਼ਮੀਨ ਪਿੱਛੇ ਉਹ ਕਮੜਿਆ ਆ ਕੀ ਸੋਚੀਏ ਨਾ ਉਹ ਰੱਬ ਵਰਗੇ ਭਾਈ ਦੀ ਵਫਾਦਾਰੀ ਤੇ ਸ਼ੱਕ ਕਰੀ ਨਾ ਜਿਹਨੇ ਤੈਨੂੰ ਪੜ੍ਹਾਇਆ ਲਿਖਾਇਆ ਆ ਨੌਕਰੀ ਤੇ ਲਵਾਇਆ ਸਾਰਾ ਕੁਛ ਉਹਨੇ ਕੀਤਾ ਉਹਦੇ ਤਾਂ ਅੱਗੇ ਪਿੱਛੇ ਵੀ ਕੋਈ ਹੈ ਨਹੀਂ ਵੀ ਜਿਹਦੇ ਪਿੱਛੇ ਉਹ ਮੇਰੇ ਨਾਲ ਧੋਖਾ ਕਰ ਜੂਗਾ ਸਾਰਾ ਕੁਛ ਤਾਂ ਉਹਦਾ ਮੈਂ ਆ ਫਿਰ ਮੈਂ ਰੱਬ ਵਰਗੇ ਭਾਈ ਦੀ ਵਫਾਦਾਰੀ ਤੇ ਸ਼ੱਕ ਕੀਤਾ ਰੱਬ ਮੈਨੂੰ ਮਾਫ ਕਰ ਦੇ ਹਾਂ
जी सत श्री अकाल। हुणे हुणे तुसीं साडी वीडियो देखी, वीडियो किवें लगी कमेंटां दे विच जरूर दस्सिओ। जे वीडियो वधिया लगी तां अगे शेयर जरूर कर दिओ। जिहड़े दोस्तां ने हजे तक अपना चैनल सबसक्राइब नहीं कीता, चैनल नूं जरूर सबसक्राइब कर लैणा ते नाल दित्ती बैल जरूर दबा लिया करो तां जो आउण वालियां वीडियो दी नोटिफिकेशन तुहाडे तक पहुंच सके। इक अमन ढिल्लों नां ते फेसबुक ते इंस्टाग्राम आईडी बना ली है, जिहनूं सारे जणे फॉलो जरूर कर लो। धन्नवाद दोस्तो, सत श्री अकाल।